हाँ जी भाई, किदा सारे? लो जी, आ गया तुहाडे लई एक होर नवां व्लॉग लगे। तो टाइम हले सवेर के 6 बजे आ, तो लोड आपां नूं मिल गया सी। अज लोड मिलिया मदीने का, मदीने जाना आ। मदीना और हैगा 450 किलोमीटर है, 450 किलोमीटर। अज हैगा शनिवार, अज नो एंट्री भी नहीं है 4 बजे तक। देखते हैं 4 बजे तो पहला गड्डी लोड होंगी कि नहीं होंगी। बाकी है साड़ी कंपनी है जिद्दे वाली, जिद्दा ब्रांच। मौसम भी घेंट अज, पर गर्मी घट आ। सवेरे सवेरे चलते आ, 7 बजे गया पुजने, कंपनी ने कहा 7 बजे पुज जाओ। उत्थे 7 बजे जाके पेपर जमा करा लाने, देखते कद लोड करते हैं। बाकी आ खड़ा अपना ट्रक, चलते और होटल हैगा थोड़ी दूर। होटल से परौंठा लेंदे है। चाबी कित्थे गई? होटल से परौंठा लेंदे, चाह चू पीते। रूम तो बनाई नहीं हैगी, मैं चल उत्थे जाके पींदा चाह। कर दिया ट्रक स्टार्ट अपना, लोग ला के आता। लो जी बह गया ट्रक च। आ कंपनी साड़ी जद्दे वाली है, जद्दा ब्रांच। करिए स्टार्ट इनू। लो जी हो गया ट्रक अपना स्टार्ट, चलते हैं फिर निकलते हैं। थोड़ा प्रेशर प्रूशर बने, चलते हैं फिर। अगे हैगा होटल, होटल से एक अद्धा परौंठा चक लेंगे। पानी लेना, पानी मुक्या हुआ, पानी की बोतल ले लेंगे, दो चाह चू पी लेंगे। गुड मॉर्निंग जी, गुड मॉर्निंग हो गई है। तो आप चाह चक लाए सामने से जाके, पेट्रोल पंप से इतने हैगा सी। चाह लियाए, पेपर जमा करा दे जी। पेपर पता नहीं कदों गड्डी खाली करनी, 3 उंगलियां खड़िया करी उन्हें। पता नहीं 3 घंटे बाद कहता सी, पता नहीं 3 बजे कहता सी। पेपर सवेरे जमा कराया सी, फिर चाह लिया, चाह चक लिया सी, मैं चाह पी लीए। देखते फिर कदों खाली होंगी है, फिर हम चाह करते पीते चाह। फिर डीजल भी घटे से यार गड्डी, जमा डीजल भी गवाए लम्मा के पंप आ गया सी। तो मैं डीजल पवाने लग गया जी, करा ली टैंकी फुल। फिर रास्ते डीजल डूजल की टेंशन नहीं रहूँगी कोई, तो रुकी चली जावे लोड करके। फिर डीजल डूजल की टेंशन नहीं रहूँगी। हम अगे होटल है एक, होटल पाते चक लेंदे परौंठा, नाले पी लेंदे चाह। एक सासको का मत्ता, सासको मत्ते नूं कहिंदे पेट्रोल पंप। इधर है होटल सामने, वो हम यूटर्न मार के आना पैना। आपां नूं यूटर्न व्यूरी वज जाना नेड़ी। कच्चा जिहा यूटर्न हैगा। होटल दे परौंठे परौंठे वधिया होंदे सवेरे, आलू आलू वाले। चाह चू भी वधिया होंदी इहनां दी, पाकिस्तानी होटल आ। पंगा पार्किंग का पैंदा बस, क्योंकि उरे चलान भी कर जांदा गड्डी, नो पार्किंग का चलान कर जांदा उरे छुट्टा पुलिस वाला आ जाएगा जो। पर आपां ने तां ज़्यादा टाइम नहीं लाउणा, बस रुकना परौंठा लेना तो लंघ जाना। डबई वाली गड्डियां खड़ते ज़्यादातर उरे, डबई वाले कोई चक्कर नहीं होंदा चलान चलाउण का। उन्हें नंबर प्लेट डबई दी ना चढ़ता नहीं है उन्होंने चलान। वो सामने आ होटल पाकिस्तानी, वो लेके आते परौंठा फिर जाके गड्डी खड़ा के उरे कितने उरी ला जाते, कोई चक्कर नहीं। लिया आप परौंठा, हा एक कप चाह दे लिया, एक चाह लिया पीने खातर। हूँ बाद चो परौंठे ना पीवेंगे, बाकी हूँ फ्रिज ऑन कर दी यार, पानी फ्रिज च रख दिए, ठंडा हो जाऊंगा भी 2-3 दिन हो गए फ्रिज बंदे है। पानी रखता फ्रिज च अपने, चलते हैं हूँ नाले चाह पीते हैं, नाले फिर चलते इतने लोड करने। उड़ते ही घट्टो घट 20 किलोमीटर जिते जाना, चलो फिर नाले पी लिए चाह। ये जद्दे च पोर्ट वाला रोड आ, इस्लामिक पोर्ट वाला। दिन च बहुत ट्रैफिक होंगी उरे, सवेरे सवेरे ट्रैफिक भी नहीं होंगी, बंदा आराम नाल जाई जांदा। क्योंकि इधर के कंटेनर आते ना सारे पोर्ट में, गड्डियां लोड कर जांदियां खाली कर जांदियां। बाकी सनीए भी है इधर इंडस्ट्रियल एरिया, इतने गड्डियां लोड लोड होंगे ज़्यादातर ट्रक्के चलते वाले रोड पर। पोर्ट वाला रोड आ, इस टाइम तो वेले है, ज़्यादा ट्रैफिक नहीं है इस टाइम। दिन च होंगी, दिन च बड़िया गड्डिया हो जाए।
ਬਾਕੀ ਹੁਣ ਜਿਵੇਂ ਜਿਵੇਂ ਸੂਰਜ ਚੜ੍ਹੀ ਜਾਣਾ ਉਵੇਂ ਉਵੇਂ ਤਾਂ ਫਿਰ ਟ੍ਰੈਫਿਕ ਵੀ ਵਧੀ ਜਾਣੀ ਉਰੇ। ਬਾਕੀ ਉਰੇ ਓਵਰ ਟੈਕ ਦਾ ਬਾਹਲਾ ਪੰਗਾ ਹੁੰਦਾ, ਓਵਰ ਟੈਕ ਬੰਦਾ ਮਾਰ ਨਹੀਂ ਨਾ ਸਕਦਾ, ਫੈਨ ਵਾਲੇ ਤਕੜੇ ਆ ਤੋਰ ਕੀ, ਡਰਦਾ ਬੰਦਾ ਮਾਰਦਾ ਹੀ ਨਹੀਂ ਹੈਗਾ। ਚਲੋ ਫਿਰ ਚੱਲਦੇ ਆ। ਲਓ ਜੀ ਪੁੱਜ ਗਏ ਸੀ ਆਪਾਂ ਉਰੇ, ਅਤੇ ਪੇਪਰ ਆਪਾਂ ਨੇ ਕਰਾਇਆ ਜਮਾ ਕੰਪਨੀ ਆ ਸਟਾਪਕੋ ਉਰੇ 'ਤੇ ਲੋਡ ਹੁੰਦੀ ਹੈ ਗੱਡੀ, ਕੰਪਨੀ ਸਟਾਪਕੋ ਹੀ ਵਧੀਆ ਆ, ਸੋਦੀ ਲੀਵ ਗੱਡੀਆਂ ਵਾਲਵੂ ਰੱਖੀਆਂ ਪਤੰਦਰਾਂ ਨੇ ਸਾਰੀਆਂ ਹੀ, ਵਧੀਆ ਕੰਪਨੀ ਹੈ। ਚੱਲ ਹੁਣ ਕਹਿੰਦੇ ਫੋਨ ਕਰਾਂਗੇ, ਦੇਖਦੇ ਕਦੋਂ ਕਰਦੇ ਆ ਫੋਨ, ਗੱਡੀ ਕਿਤੇ ਪਾਰਕਿੰਗ 'ਚ ਲਾਉਂਦੇ, ਪਾਰਕਿੰਗ ਲੱਭਦੇ, ਆ ਵੀ ਸਾਡੀ ਕੰਪਨੀ ਦੀ ਗੱਡੀ ਹੈ ਪਿੱਛੇ। ਇਹਦਾ ਪੰਗਾ ਵਾਲਾ ਬੂਟ ਬਾਟ ਪਾ ਕੇ ਲੈ ਕੇ ਜਾਣੇ ਪੈਂਦੇ, ਸੇਫਟੀ ਦਾ ਅੰਦਰ ਵੜਨ ਦਿੰਦੇ ਯਾਰ ਇਹ। ਖੁੱਲ ਜਾ ਜੀ, ਹੁਣ ਪਾਰਕਿੰਗ ਲੱਭਦੇ ਕਿਤੇ ਯਾਰ, ਪਾਰਕਿੰਗ ਲੱਭ ਕੇ ਰੈਸਟ ਕਰੀਏ, ਫਿਰ ਆਪੇ ਫੋਨ ਕਰ ਦੂੰਗੇ ਲੋਡ ਵਾਸਤੇ, ਉਹ ਜਦੋਂ ਲੋਡ ਕਰਨੀ ਹੋਈ। ਸੀਸਾ ਆ ਵੀ ਗੱਡੀਆਂ ਸਾਡੀ ਕੰਪਨੀ ਦੀਆਂ ਗੱਡੀਆਂ, ਦੋ ਟਰੱਕ, 946 ਨੰਬਰ, 943 ਨੰਬਰ, 944 ਨੰਬਰ ਮੇਰੀ ਹੈ। ਉਰੇ ਲਾਉਂਦੇ ਗੱਡੀ ਯੂਟਰਨ ਮਾਰ ਕੇ ਉੱਥੇ, ਤੇ ਉਰੇ ਸਹੀ ਹੈ, ਫੋਨ ਆਉਂਗਾ ਫਿਰ ਚੱਲ ਜਾਵਾਂਗੇ, ਕੋਈ ਮੁਸ਼ਕਿਲ ਨਹੀਂ। ਯੂਟਰਨ ਕਿੱਧਰ ਮਾਰੀ, ਐਂ ਮਾਰਦੇ ਵਧਾ ਜੀ ਗੇ, ਕੀ ਅੱਜਾ ਨਾਲ ਮੁੜ ਜੂਗਾ ਮੁੜ ਗਿਆ। ਲਓ ਜੀ ਉਰੇ ਪਾਰਕਿੰਗ ਕਰ ਦਿੰਦੇ, ਉਰੇ ਵੀ ਯਾਰ ਆਹ ਜਿਹੜਾ ਇੰਡਸਟਰੀ ਏਰੀਆ ਜਿੱਥੇ ਲੋਡ ਹੁੰਦੀ ਹੈ, ਇਹਦੀ ਸਿਕਿਉਰਟੀ ਹੈ ਕਿ ਜੇਕਰ ਆਪਾਂ ਗੱਬੇ ਲਾ ਦਾਂਗੇ ਤਾਂ 10 ਕੁ ਮਿੰਟ ਬਾਅਦ ਆ ਕੇ ਪਿੱਛੇ ਠਾਲ ਦਿੰਦੇ, ਕਹਿੰਦੇ ਗੱਡੀ ਸਾਈਡ ਕਰੋ ਨਹੀਂ ਤੁਹਾਨੂੰ ਉਹਦੀ ਸ਼ਗਨ ਪਾਵਾਂਗੇ, ਸੋ ਦਾ ਬੰਦਾ ਫਿਰ ਸਾਈਡ ਹੀ ਲੈ ਜਾਂਦਾ ਹੈ ਗੱਡੀ। ਚਲੋ ਫਿਰ ਕਰਦੇ ਆ ਰੈਸਟ, ਪਤਾ ਨਹੀਂ ਕਦੋਂ ਇਹਨਾਂ ਨੇ ਫੋਨ ਕਰਨਾ ਲੋਡ ਖਾਤਰ, ਫਿਰ ਕਰਾਂਗੇ ਲੋਡ, ਟਰੱਕ ਨਿਊਟਰਲ ਕਰ ਦਈਏ, ਲੋਡ ਕਰਕੇ ਨਿਕਲਾਂਗੇ। ਲੋਡ ਮਦੀਨੇ ਦਾ ਲੋਡ ਅੱਜ ਹੈਗਾ, ਔਰ ਤਾਂ ਘੱਟੋ ਘੱਟ 450 ਕਿਲੋਮੀਟਰ ਹੈ, ਦੇਖਦੇ ਤਾਂ ਟਾਈਮ ਨਾਲ ਲੋਡ ਹੋ ਗਈ ਤਾਂ ਅੱਜ ਪੁੱਜ ਜਾਵਾਂਗੇ ਸ਼ਾਮ ਨੂੰ, ਜੇ ਨਹੀਂ ਹੋਈ ਲੋਡ ਤਾਂ ਫਿਰ ਰਾਤ ਨੂੰ ਪੁੱਜਾਂਗੇ, ਕੱਲ੍ਹ ਨੂੰ ਖਾਲੀ ਹੋ ਜੂਗੀ, ਕੋਈ ਚੱਕਰ ਨਹੀਂ। ਵੈਸੇ ਹੁਣ ਤਾਂ ਆਪਾਂ ਨੇ ਵੇਟਿੰਗ ਕਰਨੀ ਉਹ ਸਟਾਪਕੋ ਕੰਪਨੀ ਮੂਹਰੇ ਕੱਢ ਕੇ ਵੇਟਿੰਗ ਕਰਨੀ, ਕਿਉਂਕਿ ਇਹਨਾਂ ਨਹੀਂ ਕਰਨਾ ਆਪਣਾ ਟਰੱਕ ਲੋਡ, ਵਧੀਆ ਕੰਪਨੀ ਆ ਸਟਾਪਕੋ ਵੀ। ਚਲੋ ਫਿਰ ਕਰਦੇ ਆ ਰੈਸਟ, ਦੇਖਦੇ ਕੀ ਕਹਿੰਦੇ ਆ। ਟਰੱਕ ਹੋਣ ਦਾ ਗਿਆ ਆਪਣਾ ਲੋਡ, ਅਤੇ ਟਾਈਮ 11 ਵੱਜ ਗਿਆ, 10:30 ਵਜੇ ਇਹਨਾਂ ਦਾ ਫੋਨ ਆਇਆ ਸੀ, ਕਹਿੰਦੇ ਗੱਡੀ ਲਾਓ ਅੰਦਰ, ਤਾਂ ਲਾਈ ਸੀ ਗੱਡੀ ਅੰਦਰ, 15-20 ਮਿੰਟ ਲੱਗਦੇ ਨੂੰ, ਲੱਗ ਗਿਆ ਹੋ ਗਿਆ 20 ਮਿੰਟ ਲੋਡ ਕਰਦੇ ਨੂੰ, ਹੁਣ ਦੇਖਦੇ ਕਦ ਕਰਦੇ ਲੋਡ, ਲੱਗੀ ਵੀ ਗੱਡੀ ਰੰਬੇ 'ਤੇ ਹੋ ਰਹੀ ਹੈ ਲੋਡ। ਇਹ ਵੀ ਆਪਣੀ ਕੰਪਨੀ ਦੀ ਖੜ੍ਹੀ ਗੱਡੀ। ਹਾਂਜੀ ਬਾਈ ਟਰੱਕ ਹੋ ਗਿਆ ਆਪਣਾ ਲੋਡ, ਹੁਣ ਨਿਕਲੇ ਆ ਗੇਟ ਗੂਟ ਲਾ ਕੇ, ਅਤੇ ਹੁਣ ਚੱਲਦੇ ਆ। ਟਾਈਮ ਕਿੰਨਾ ਹੋ ਗਿਆ, ਟਾਈਮ ਬਸ 1 ਵਜਣੇ ਵਾਲਾ ਹੈ, 3 ਵਜੇ 4 ਵਜੇ ਲੱਗਣੀਆਂ ਨੋ ਐਂਟਰੀਆਂ 'ਚ, ਨੋ ਐਂਟਰੀ ਤੋਂ ਪਹਿਲਾਂ ਜਿੱਦਾਂ ਕਰ ਲਈਏ ਕਰੋਸ, ਫਿਰ ਕੋਈ ਚੱਕਰ ਨਹੀਂ, ਫਿਰ ਆਰਾਮ ਨਾਲ ਚੱਲੇ ਜਾਵਾਂਗੇ 80 'ਤੇ, ਉਹ 'ਤੇ ਲੱਗ ਜਾਣਾ ਘੰਟਾ ਡੇਢ ਘੰਟਾ ਲੱਗ ਜਾਣਾ, ਜੇ ਨਾ ਟਰੈਫਿਕ ਹੋਈ ਫਿਰ ਤਾਂ ਘੰਟਾ ਡੇਢ ਘੰਟਾ ਲੱਗ ਜਾਣਾ ਜਿੱਦਾਂ ਕਰੋਸ ਕਰਦੇ ਨੂੰ, ਜੇ ਟਰੈਫਿਕ ਹੋਈ ਫਿਰ ਤਾਂ ਸਮਝੋ 2-3 ਘੰਟੇ ਲੱਗ ਜਾਣੇ ਆ। ਬਾਕੀ ਇਸ ਟਾਈਮ ਟਰੈਫਿਕ ਹੋਣੀ ਤਾਂ ਹੈ ਨਹੀਂ, ਬਾਕੀ ਜਾ ਕੇ ਪਤਾ ਲੱਗੂਗਾ ਟਰੈਫਿਕ ਹੈਗੀ ਕਿ ਨਹੀਂ ਹੈਗੀ। ਚੱਲਦੇ ਆ। ਹਾਂਜੀ 2 ਵੱਜ ਗਏ ਆ, ਟਰੈਫਿਕ ਤਾਂ ਆਪਾਂ ਨੂੰ ਮਿਲੀ ਨਹੀਂ, ਟਰੈਫਿਕ ਤਾਂ ਨੋਰਮਲ ਜੀ ਕੁਝ ਜ਼ਿਆਦਾ ਨਹੀਂ ਹੈਗੀ ਟਰੈਫਿਕ, ਬਸ ਜਿੱਦਾਂ ਤਕਰੀਬਨ ਕਰ ਲਿਆ ਆਪਾਂ ਨੇ ਕਰੋਸ, ਵਧੀਆ ਯਾਰ ਟਰੈਫਿਕ ਨਹੀਂ ਮਿਲੀ, ਟਾਈਮ ਨਾਲ ਕਰੋਸ ਕਰ ਲਵੇ, ਨਹੀਂ ਜਿਹੜਾ ਇਹ ਵਾਲਾ ਰੋਡ ਹੈ ਨਾ ਰਾਤ ਨੂੰ ਉਰੇ ਗੱਡੀ 10-20 ਸਪੀਡ 'ਤੇ ਜਾਂਦੀ ਹੈ, ਘੱਟੋ ਘੱਟ ਪੂਰੇ ਅੱਧੇ 'ਚ ਇਹ 100 ਕਿਲੋਮੀਟਰ ਗੱਡੀ 10-20 ਦੀ ਸਪੀਡ 'ਤੇ ਜਾਂਦੀ ਹੈ ਟਰੈਫਿਕ ਹੁੰਦੀ ਹੈ, ਇਹਦਾ ਚੱਲ ਵਧੀਆ ਆਪਾਂ ਨੂੰ ਟਰੈਫਿਕ ਨਹੀਂ ਮਿਲੀ। ਆਪਾਂ ਨਿਕਲ ਗਏ ਬਾਹਰ ਅੱਧੇ 'ਤੇ, ਹੁਣ ਦੇਖਦੇ ਹਾਂ ਕੋਈ ਹੋਟਲ ਹੁਟਲ ਚਾਹ ਚੂ ਪੀਏ, ਭੁੱਖ ਤਾਂ ਸਵੇਰ ਦੇ ਪਰੌਂਠਾ ਖਾਧਾ ਵਾ। Thank you.
और यार पंप आया सी एक तो चाह भी नहीं जी कर मैं चल चाह पी लीए सामने हैगा उत्थे पाकिस्तानी होटल उत्थे पीवांगे चाह तो थोड़ा अपने हाल लियांता केक लियांते थोड़ी जी केक है नमकीन है मैं चाह कल्ली कानू पीनी नाल खा लीए कुछ भुख भी लगी हुई थी ज़्यादा भुख नहीं लगी हुई थोड़ी भुख लगी आ रोटी तो ठहर के खावांगे हले भुख नहीं हैगी वो सामने हैगा होटल होटल से चाह चकते एक चाह पीते और की अरे गर्मी बहुत यार बाहर का निकल नहीं होंदा आ केक जी लेने गया सी बाहर मैं नमकीन जी बहुत गर्मी है टैंपरेचर कितने का हैगा टैंपरेचर 44 डिग्री टैंपरेचर कुछ है वा 43 हो गया 43-44 डिग्री टैंपरेचर है गर्मी बहुत है चलते फिर चाह लेके आते होटल के सामने होटल के मूहरी ला ली यार फिर ट्रक अपना लो भी चाह भी ले लिया हूँ पीते जाते जाते चाह चाह रही गड्डिया अलदरी का पंप है अलदरी का पेट्रोल पंप चलते यार सब पहले तो गड्डी च बैठते बाहर गर्मी बहुत है रखो ये टिकाने पर कोई यार डुल गई चलो जी पीते हैं चाह फिर चलते हौली हौली गर्मी बहुत है 70-75 की स्पीड से जाओ तो वजन भी सोहना यार वजन भी मेरे ख्याल में हैगा 22-23 टन तो 25 के करीब तो है ही है ये करके फिर दोपहर है हौली हौली जाते तो ज़्यादा नींद नूंद आई तो फिर सो जाएंगे कोई चक्कर नहीं क्योंकि खाली तो गड्डी अपनी सवेर नहीं होनी हूँ हूँ तो 5-6 बजे तो बंद हो जाए इतने गड्डी खाली करनी है चलते हैं फिर आ लोड देखो यार कि खतरनाक आ जोड़े लदे हुए इन्होंने कमरे जे गुरफे गुरफे कहते हमारे पिछले कमर शीशा जहा कट के लाया पता है वैसे बाहर पर है यार औखा लोड दा यदा पिछले कुछ नहीं दिखता यदा चल हाईवे है कई बार सिंगल जे रोड पर जाते होंगे बहुत औखा यार पिछले कुछ दिखते ही नहीं है इन्होंने तो लाए गया शीशे जे कई ने तो शीशे जे लाए भी नहीं होंगे आ जोड़े होंगे सैड से बार जी कट गए पिछे देखने खातर बड़ा ही खतरनाक यार लोड जो लगता बंदा हा पिछे बंदा देखना मेरे सानू तो पिछे देख रहे पिछे आ रही लाल रंग की एक्ट्रेस खर्चा पिछे तो आ रही लाल रंग की एक्ट्रेस इन्हों पिछे कुछ नहीं दिखता है वह भी शीशा बार न कट के लाया हो दिखता है आया भरा हूँ अंदर कर लिए तो लंघ जा तू मैं 70-80 तक जाऊँ खाली है बाई लगता खाली गड्डी है कोई चक्कर नहीं लंघ जा भरा एसी ये मैं कहता चलते है एसी भी रखे पिछे इन्होंने यार सेंसर जहा बंद करा पहले तो रह गई पिछे चलो फिर चलते हैं हौली हौली सफ़र मेरे ख्याल में रह गया 350 किलोमीटर रह गया आ ज़्यादा नहीं है गर्मी बहुत है ना गर्मी बस 70-80 बस इन्नी बहुत है स्पीड यार ज़्यादा नहीं स्पीड मारनी कोई फायदा नहीं है मैं अज तक खाली होंगी लगती नहीं मैनू खाली तो अपनी गड्डी कल होगी सवेर में 7-8 बजे जब तक पुजना 5 बजे तक खुला हों 5 बजे हो जाए बंद उन्होंने चलो कोई चक्कर नहीं कल भी खाली हो जाए अपन कोई चक्कर नहीं जद मर्जी कर दे खाली चलो फिर चलते आ
ਲੋ ਵੀ ਮਿੱਤਰੋ ਮੀਂਹ ਆ ਗਿਆ, ਮੀਂਹ ਤੂਫਾਨ ਆ ਗਿਆ, ਤੂਫਾਨ ਰੰਬਲ ਰੇਤੇ ਦਾ ਤੂਫਾਨ ਆ ਗਿਆ ਸਾਹਮਣੇ। ਮੌਸਮ ਬੜਾ ਖਰਾਬ ਹੋ ਗਿਆ। ਚਲੋ ਵਧੀਆ ਯਾਰ, ਗਰਮੀ ਬਹੁਤ ਹੈ, ਮਾੜਾ ਜਿਹਾ ਮੌਸਮ ਸਹੀ ਹੋ ਜਾਵੇ ਜੇ ਮੀਂਹ ਮੂੰਹ ਪੈ ਗਿਆ। ਅੱਧਾ ਦੇਖ ਰਿਹਾ ਮੈਂ, ਮੌਸਮ ਜਿਹਾ ਖਰਾਬ ਹੋ ਰਿਹਾ ਵੈਸੇ, ਕੈਮਰੇ 'ਚ ਤਾਂ ਨਹੀਂ ਦਿਖ ਰਿਹਾ, ਇੱਧਰ ਸਾਰੇ ਕਿਤੇ ਤੂਫਾਨ 'ਚ ਆਇਆ ਵਾ ਸੀ, ਬਿਜਲੀ ਲਕਸ਼ ਰਹੀ। ਹੋਰ ਕੀ, ਵਧੀਆ ਸਮਾਂ 'ਤੇ ਪੈ ਜਾਵੇ, ਮੀਂਹ ਗਰਮੀ ਬਹੁਤ ਹੋਈ ਹੋਈ ਯਾਰ, ਥੋੜ੍ਹਾ ਸੈੱਟ ਹੋ ਜੂਗਾ। ਗੱਡੀ ਵੀ ਰਾਹ ਵੇਲੇ ਯਾਰ ਚੜ੍ਹਾਈ ਚੜ੍ਹ ਰਹੇ ਆ, ਚੜ੍ਹਾਈਆਂ ਹੀ ਵਾਲੀਆਂ ਇੱਧਰ ਨੂੰ, 50-60 'ਤੇ 50-60 'ਤੇ ਵੀ ਲੈਣ ਲੱਗੀ ਆ ਹੌਲੀ ਹੌਲੀ। ਬਸ ਬਾ ਥੋੜ੍ਹਾ ਜਿਹਾ ਰੂਟ ਰਹਿ ਗਿਆ, ਫਿਰ ਗਾਂਹ ਨੂੰ ਡਾਉਣੇ ਆ, ਅੱਧ ਕੁ ਰਸਤੇ ਚੜ੍ਹਾਈਆਂ ਜਿਹੀਆਂ ਪੈਂਦੀਆਂ ਉਹਦੇ ਗਾਂਹ ਤਾਂ ਫਿਰ ਡਾਉਣੇ ਆ ਮੇਰੇ ਖਿਆਲ ਮਾ। ਪਹਿਲਾਂ ਵੀ ਗਿਆ ਨਾ ਮੈਂ 3-4 ਵਾਰ ਮਦੀਨੇ ਨੂੰ, ਉਹਦੇ ਵਾਸਤੇ ਡਾਉਣੇ ਆ। ਬਾਕੀ ਮੀਂਹ ਲੱਗ ਗਿਆ ਹੁਣ, ਚਲੋ ਬਾਈ ਦੇਖਦੇ ਅੱਗੇ ਜਾ ਕੇ ਕੀ ਬਣਦਾ ਫਿਰ ਹੁਣ, ਦੇਖਦੇ। ਸ਼ਾਇਦ ਤਾਂ ਜਾਂ ਤਾਂ ਗੱਡੀ ਰੋਕ ਲਵਾਂਗੇ ਅਤੇ ਮੈਂ ਚਾਹ ਚੂਹ ਪੀ ਲੂੰਗਾ, ਨਹੀਂ ਤਾਂ ਫਿਰ ਚੱਲੀ ਜਾਣੇ, ਥੋੜ੍ਹਾ ਬਹੁਤਾ ਮੀਂਹ ਰਿਹਾ ਜੇ। ਲਓ ਜੀ, ਮੀਂਹ ਦੇ ਨਾਲ ਨਾਲ ਹਵਾ ਵੀ ਬਹੁਤ ਜ਼ਿਆਦਾ ਚੱਲਣ ਲੱਗ ਗਈ, ਤੇਜ਼ ਹੋ ਗਿਆ ਕੰਮ, ਰੁਕਣਾ ਪੈਣਾ ਲੱਗਦਾ ਪੈਟਰੋਲ ਪੰਪ 'ਤੇ। ਉਹ ਸਾਹਮਣੇ ਹੈਗਾ ਪੰਪ, ਰੁਕਣਾ ਪੈਣਾ, ਗੱਡੀਆਂ ਹੌਲੀ ਹੌਲੀ ਜਾ ਰਹੀਆਂ ਸਾਰੀਆਂ, ਦੇਖਣ ਨੂੰ ਘੱਟ ਲੱਗਦੀ ਪਰ ਹਵਾ ਬਹੁਤ ਜ਼ਿਆਦਾ ਚੱਲ ਰਹੀ ਬਾਹਰ, ਤੁਰਨੇ ਦਿੰਦੀ ਗੱਡੀ ਨੂੰ ਅੱਗੇ ਨੂੰ। ਆਹੀ ਪੰਗਾ ਹੋ ਰਿਹਾ, ਹਵਾ ਚੱਲਦੀ ਤਾਂ ਬਹੁਤ ਜ਼ੋਰ ਕੇ ਚੱਲਦੀ ਚੱਲਦੀ, ਸਾਹਮਣੇ ਦੀ ਨਾ ਹਵਾ ਉੱਧਰ 'ਤੇ ਆ ਰਹੀ ਇੱਧਰ ਨੂੰ, ਮੀਂਹ ਵੀ ਆ ਗਿਆ। ਉਹ ਸਾਹਮਣੇ ਹੈਗਾ ਪੈਟਰੋਲ ਪੰਪ, ਉਹ ਦਿਖਦਾ ਕੈਮਰੇ 'ਚ ਤਾਂ ਦਿਖ ਰਿਹਾ, ਬਾਕੀ ਤੁਹਾਨੂੰ ਪਤਾ ਨਹੀਂ ਦਿਖਦਾ ਹੋਣਾ, ਪਤਾ ਨਹੀਂ ਕੈਮਰੇ 'ਚ ਅੱਖਾਂ ਯਾਰ। ਆਹ ਕੰਮ ਬਹੁਤ ਛੇਤੀ ਹੁੰਦਾ ਸੋਚੀ ਯਾਰ, ਪਹਿਲਾਂ ਚੰਗੀ ਵਾਲੀ ਧੁੱਪ ਚੜ੍ਹੀ ਹੋਈ ਸੀ, ਫਿਰ ਮਾੜਾ ਜਿਹਾ ਤੂਫਾਨ ਆਇਆ, ਤੂਫਾਨ ਆ ਕੇ ਹੁਣ ਮੀਂਹ ਇੰਨਾ ਲੱਗ ਗਿਆ, ਗੱਲ ਛੱਡ ਦਿਉ, ਪਹਿਲਾਂ ਘੱਟ ਗਿਆ ਹੁਣ, ਪਿੱਛੇ ਬਹੁਤ ਜ਼ਿਆਦਾ ਲੱਗ ਗਿਆ ਜੀ, ਗੱਡੀਆਂ ਸਾਰੀਆਂ ਸਾਈਡ 'ਤੇ ਖੜੀਆਂ ਹੋ ਗਈਆਂ। ਮੈਂ ਤਾਂ ਆਪ ਖੜ੍ਹਦੀ ਨਹੀਂ ਦੇਖਦਾ ਯਾਰ, ਕੋਈ ਹੋਟਲ ਨਹੀਂ ਦੇਖਦਾ, ਅੱਗੇ ਆਉਣਾ 20-30 ਕਿਲੋਮੀਟਰ ਹੋਟਲ, ਮੈਂ ਉੱਥੇ ਖੜ੍ਹ ਦਾਂਗੇ, ਨਾਲੇ ਚਾਹ ਪੀ ਲਾਂਗੇ, ਖੜ੍ਹਨਾ ਪੈਗਾ ਹੀ ਹੈ। ਬਾਕੀ ਪਾਰਕਿੰਗ ਵੀ ਨਹੀਂ ਮਿਲਦੀ ਯਾਰ, ਐਂ ਕੱਚੇ ਮੈਂ ਖੜ੍ਹਨੇ, ਮੀਂਹ 'ਚ ਖੜ੍ਹੇ ਕਰਨ ਦਾ ਵੀ ਨਹੀਂ ਫਾਇਦਾ ਕੋਈ, ਉਹੀ ਨਾ ਦਬ ਜਾਵੇ ਕੁਛ ਨਹੀਂ ਪਤਾ ਹੈਗਾ, ਇਹਦੇ ਨਾਲ ਆਰਾਮ ਨਾਲ ਚੱਲੀ ਜਾਓ ਹੌਲੀ ਹੌਲੀ, ਕੋਈ ਚੱਕਰ ਨਹੀਂ। 20 ਕਿਲੋਮੀਟਰ ਹੈਗਾ ਅੱਗੇ ਪੈਟਰੋਲ ਪੰਪ, ਉੱਥੇ ਪਹਿਲਾਂ ਵੀ ਖੜ੍ਹਾ ਸੀ ਹੋਟਲ ਵੀ ਵਧੀਆ, ਉੱਥੇ ਪਾਕਿਸਤਾਨੀ ਚਾਹ ਵੀ ਪੀ ਲਾਂਗੇ, ਉੱਥੇ ਐਂ ਤਾਂ ਕੋਈ ਖੜ੍ਹਨੇ ਦਾ ਫਾਇਦਾ ਨਹੀਂ ਹੈਗਾ। ਮੀਂਹ ਬੜਾ ਲੱਗ ਗਿਆ ਰੇਕੇ ਲੱਟ, ਹੁਣ ਤਾਂ ਘੱਟ ਗਿਆ ਰੇ, ਪਿੱਛੇ ਬੜਾ ਲੱਗ ਗਿਆ ਸੀ, ਹੋਰ ਵੀ ਗੱਡੀ ਤਾਂ ਦਿਖਦੇ ਹੀ ਨਹੀਂ ਸੀ ਕੁਛ ਪੂਰੇ। ਚਲੋ ਚੱਲਦੇ ਹਾਂ, ਕੋਈ ਚੱਕਰ ਨਹੀਂ, ਲੱਗੀ ਜਾਵੇ, ਹੁਣ ਤਾਂ ਆਪਣੇ ਤਾਂ ਜਾਣਾ ਹੀ ਹੈ, 20-25 ਕਿਲੋਮੀਟਰ ਚੱਲਦੇ, ਉੱਥੇ ਜਾ ਕੇ ਘੰਟਾ ਡੇਢ ਘੰਟਾ ਦੇਖ ਲਾਂਗੇ, ਜੇ ਸਾਡੇ ਘਰ ਸਹੀ ਹੈ ਠਹਿਰ ਕੇ ਤੁਰ ਪਾਂਗੇ, ਜੇ ਲੱਗਿਆ ਰਿਹਾ ਤਾਂ ਖੜ੍ਹੇ ਰਹਾਂਗੇ। 1 ਘੰਟਾ ਹੋ ਗਿਆ ਮੈਨੂੰ ਖੜ੍ਹੇ ਨੂੰ ਉਰੇ, ਅਤੇ ਹੁਣ ਮੀਂਹ ਮੂੰਹ ਹਟ ਗਿਆ, ਮੌਸਮ ਹੋ ਗਿਆ ਸਹੀ, ਥੋੜ੍ਹੀ ਅੱਖ ਵੀ ਲੱਗ ਗਈ ਸੀ ਮੇਰੀ ਤਾਣ ਉੱਤੇ, ਅਤੇ ਹੋਟਲ ਪਾਤੇ ਚਾਹ ਚੱਕੀ ਹੈ, ਚਾਹ ਚੱਕ ਕੇ ਫਿਰ ਤੁਰ ਪਿਆ ਯਾਰ, ਮੌਸਮ ਬੜਾ ਖਰਾਬ ਸੀ ਉਹਦੇ ਕਰਕੇ, ਫਿਰ ਚੱਲਣ ਦਾ ਕੋਈ ਫਾਇਦਾ ਨਹੀਂ ਸੀ, ਆਪਣਾ ਕਿਹੜਾ ਜ਼ਿਆਦਾ ਦੂਰ ਹੈਗਾ, ਉਹਦੇ 200 ਕਿਲੋਮੀਟਰ ਰਹਿ ਗਿਆ ਮਦੀਨਾ, ਹੌਲੀ ਹੌਲੀ ਚੱਲਦੇ ਆ, ਕੋਈ ਚੱਕਰ ਨਹੀਂ। ਪਰ ਇੱਕ ਗੱਲ ਹੈ, ਮੀਂਹ ਪਿਆ, ਮੌਸਮ ਬਹੁਤ ਵਧੀਆ ਹੋ ਗਿਆ, ਟੈਂਪਰੇਚਰ ਚੈੱਕ ਕਰੋ, ਟੈਂਪਰੇਚਰ ਆ ਗਿਆ 28 ਡਿਗਰੀ ਟੈਂਪਰੇਚਰ ਆ ਗਿਆ, 43-28 ਡਿਗਰੀ, ਬਾਹਰ ਵੀ ਬਹੁਤ ਵਧੀਆ ਮੌਸਮ ਹੋਏਗਾ, ਮੀਂਹ ਪਏ ਦਾ ਫਾਇਦਾ ਹੋ ਗਿਆ, ਗਰਮੀ ਜੀ ਘੱਟ ਗਈ ਮਿੱਟ ਜੀ, ਪਰ ਫਾਇਦਾ ਕੀ ਹੈ ਹੁਣ, ਆ ਘੰਟਾ ਡੇਢ ਘੰਟਾ ਘੱਟ ਗਈ, ਕੱਲ੍ਹ ਫਿਰ ਆਈ ਹਾਲ ਹੈ ਗਰਮੀ ਦਾ। ਹੋਰ ਕੀ, ਮੌਸਮ ਵੀ ਸਾਫ਼ ਹੋ ਗਿਆ, ਮੌਸਮ ਸਾਫ਼ ਹੋਏ ਤਾਂ ਤੁਰਿਆ, ਮੈਂ ਕਾਹਨੂੰ ਰਿਸਕ ਲੈਣਾ, ਮੀਂਹ ਪੇ ਵੱਲ ਲੱਗ ਗਿਆ ਸੀ, ਹੋਟਲ ਸੀ, ਹੋਟਲ ਪਾਸ 'ਤੇ ਜਾ ਕੇ ਘੰਟਾ ਡੇਢ ਘੰਟਾ ਅੱਖ ਲੱਗ ਗਈ ਹੈ, ਸੋ ਲਿਆ, ਉਹਦੇ ਬਾਅਦ ਫਿਰ ਚਾਹ ਚੱਕੀ ਚੱਲਦੇ ਮੈਂ ਹੌਲੀ ਹੌਲੀ ਹੁਣ। ਹੋਰ ਕੀ, ਹਾਂਜੀ ਪੁੱਜ ਗਏ ਮਦੀਨੇ ਆਪਾਂ ਵੀ ਲੋਕੇਸ਼ਨ 'ਤੇ, ਅਤੇ ਆਹ ਸਾਹਮਣੇ ਹੋਣੀ ਆ ਗੱਡੀ ਖਾਲੀ, ਉਰੇ ਹੈ ਲੋਕੇਸ਼ਨ, ਹੁਣ ਤਾਂ ਬੰਦ ਆ, ਸਵੇਰ ਨੂੰ ਪੇਪਰ ਉੱਠ ਕੇ ਜਮ੍ਹਾਂ ਕਰਾਵਾਂਗੇ ਸਾਜਰੇ, ਦੇਖਦੇ ਕਿੰਨੇ ਕੁ ਵਜੇ ਖਾਲੀ ਕਰਦੇ, ਬਸ ਗੱਡੀ ਖਾਲੀ ਕਰਕੇ ਖਾਲੀ ਜਾਣਾ ਆਪਾਂ ਨੇ ਫਿਰ ਜੱਦੇ ਨੂੰ, ਫਿਰ ਉੱਥੋਂ ਹੀ ਲੋਡ ਹੋਣਾ। ਵੈਸੇ ਮੀਂਹ ਪਏ ਤਾਂ ਗੱਡੀ ਧੋ ਵੀ ਚਮਕ ਗਈ ਹੈ ਨਾ, ਵਧੀਆ ਚੱਲ। ਹੋਰ ਕੀ, ਚਲੋ ਬਾਈ ਗੁੱਡ ਨਾਈਟ, ਮਿਲਦੇ ਆ ਤੁਹਾਨੂੰ ਸਵੇਰ ਨੂੰ, ਦੇਖਦੇ ਕਦੋਂ ਕਰਦੇ ਖਾਲੀ ਗੱਡੀ, ਖਾਲੀ ਕਰਕੇ ਫਿਰ ਆਪਣੇ ਜਾਣਾ ਜੱਦੇ ਨੂੰ। ਓਕੇ ਗੁੱਡ ਨਾਈਟ ਬਾਈ। ਗੁੱਡ ਮੋਰਨਿੰਗ ਜੀ, ਗੁੱਡ ਮੋਰਨਿੰਗ ਹੋ ਗਈ ਆ, ਅਤੇ ਆਪਾਂ ਚਾਹ ਚੱਕ ਲਿਆ ਸਾਹਮਣੇ 'ਤੇ ਜਾ ਕੇ, ਪੈਟਰੋਲ ਪੰਪ ਵੀ ਇੱਥੇ ਹੈਗਾ ਸੀ, ਚਾਹ ਲਿਆਏ, ਪੇਪਰ ਜਮ੍ਹਾਂ ਕਰਾ ਦਿਓ ਜੀ, ਪੇਪਰ ਪਤਾ ਨਹੀਂ ਕਦੋਂ ਗੱਡੀ ਖਾਲੀ ਕਰਨੀ, 3 ਉਂਗਲੀਆਂ ਖੜੀਆਂ ਕਰੀਆਂ ਉਹਨੇ, ਪਤਾ ਨਹੀਂ 3 ਘੰਟੇ ਬਾਅਦ ਕਹਿੰਦਾ ਸੀ, ਪਤਾ ਨਹੀਂ 3 ਵਜੇ ਕਹਿੰਦਾ ਸੀ,
ਪੇਪਰ ਸਵੇਰੇ ਜਮ੍ਹਾਂ ਕਰਾਇਆ ਸੀ, ਫਿਰ ਚਾਹ ਲਿਆ ਅਤੇ ਚਾਹ ਚੱਕ ਲਿਆ ਸੀ, ਮੈਂ ਚਾਹ ਪੀ ਲਈਏ। ਹਾਂ ਦੇਖਦੇ ਆ ਫਿਰ ਕਦੋਂ ਖਾਲੀ ਹੁੰਦੀ ਹੈ, ਫਿਰ ਹੁਣ ਚਾਹ ਕਰਦੇ ਆ, ਪੀਂਦੇ ਆ ਚਾਹ ਫਿਰ। ਲਓ ਜੀ ਟਾਈਮ ਵੱਜ ਗਿਆ ਚਾਰ, ਚਾਰ ਵੱਜ ਗਏ ਸ਼ਾਮ ਦੇ, ਅਤੇ ਗੱਡੀ ਆਪਣੀ ਹੋਣ ਲੱਗ ਗਈ ਖਾਲੀ ਹੋਣ। ਆਪਾਂ ਖਾਲੀ ਕਰਕੇ ਜਾਣਾ ਆਪਾਂ ਨੇ ਹੁਣ ਕੰਪਨੀ 'ਚ। ਟਾਈਮ ਬਾਹਲਾ ਲਾ ਤਾ ਯਾਰ ਇਹਨਾਂ ਨੇ, ਸਵੇਰ ਦਾ ਮੈਂ ਸੁੱਤਾ ਹੀ ਪਿਆ ਸੀ, ਹੁਣ ਇਹਦਾ ਫੋਨ ਆਇਆ ਉੱਠਿਆ ਫਿਰ ਮੈਂ। ਬਸ ਚਲੋ ਵਧੀਆ, ਤੋ ਵੀ ਤਾਂ ਵੀ ਟਾਈਮ ਨਾਲ ਹੋ ਗਈ ਗੱਡੀ ਖਾਲੀ, ਸ਼ਾਮ ਨੂੰ ਪੁੱਜਾਂਗੇ ਆਪਾਂ ਜਿੱਥੇ, ਸ਼ਾਮ ਨੂੰ ਜਿੱਥੇ ਪੁੱਜਾਂਗੇ। ਕੱਲ੍ਹ ਦਾ ਸ਼ਾਇਦ ਲੋਡ ਆਇਆ ਸੀ ਫੋਨ, ਕਹਿੰਦਾ ਜੇ ਖੜ ਜਾਊਗੀ ਤਾਂ ਗੱਡੀ ਦੱਸ ਦੀ ਮੈਨੂੰ, ਕੱਲ੍ਹ ਦਾ ਲੋਡ ਆ। ਚਲੋ ਬਾਈ ਠੀਕ ਹੈ, ਵਲੋਗ ਹੋ ਗਿਆ ਆਪਣਾ ਖਤਮ, ਕਿਉਂਕਿ ਟ੍ਰਿਪ ਆਪਣਾ ਖਤਮ ਆ। ਬਾਕੀ ਜੇ ਵਲੋਗ ਵਧੀਆ ਲੱਗਿਆ ਤਾਂ ਲਾਈਕ ਕਰ ਦਿਓ, ਨਾਲੇ ਕਰ ਦਿਓ ਕਮੈਂਟ ਵਧੀਆ ਜਿਹਾ। ਨਾਲੇ ਯਾਰ ਕਈ ਬੰਦੇ ਯਾਰ ਕਮੈਂਟ ਕਰੀ ਜਾਂਦੇ ਬਾਈ ਹਿੰਦੀ ਮੈਂ ਵਲੋਗ ਬਣਾਓ, ਹਿੰਦੀ ਮੈਂ ਪੰਜਾਬੀ ਕਹਿੰਦੇ ਸਮਝ ਨਹੀਂ ਆਉਂਦੀ, ਸਿਰ ਦੇ ਉੱਤੋਂ ਲੰਘ ਜਾਂਦੀ ਹੈ। ਦੱਸਿਓ ਬਾਈ ਕਮੈਂਟ ਕਰਕੇ ਹਿੰਦੀ ਮੈਂ ਵਲੋਗ ਚਾਹੀਏ ਕਿ ਪੰਜਾਬੀ 'ਚ ਚੱਲਣਾ, ਦੱਸਿਓ ਬਾਈ। ਚਲੋ ਠੀਕ ਆ ਬਾਈ, ਮਿਲਦੇ ਆ ਫਿਰ ਨੈਕਸਟ ਕੋਈ ਹੋਰ ਵਲੋਗ ਲੈ ਕੇ, ਦੇਖਦੇ ਨੈਕਸਟ ਲੋਡ ਕਿੱਥੇ ਦਾ ਹੁੰਦਾ। ਓਕੇ, ਗੁੱਡ ਬਾਏ।